ਡਾਕਟਰ ਦਲੀਪ ਘੋਟਿਵਾਣਾ ਦੀ ਕਹਾਣੀ ਹੈ ਰੋ ਲੈਣ ਦੀ ਨਿੱਗੀ ਕਿ ਸੱਚਮੁੱਚ ਉਹ ਤੈਨੂੰ ਯਾਦ ਨਹੀਂ ਆਉਂਦਾ ਕਿ ਸੱਚਮੁੱਚ ਹੀ ਐਡੀਆਂ ਲੰਮੀਆਂ ਸਾਂਝਾਂ ਨੂੰ ਇਉਂ ਕੱਟਿਆ ਜਾ ਸਕਦਾ ਹੈ ਬਾਲਾ ਨੇ ਕੁਰਸੀ ਕੋਲ ਨੂੰ ਖਿੱਚਦਿਆਂ ਨਰਗਸ ਤੇ ਲੱਥੀ ਮੂੰਹ ਵੱਲ ਤੱਕ ਕੇ ਪੁੱਛਿਆ ਉਹਦੀਆਂ ਗੱਲਾਂ ਨਾਲ ਛੇੜ ਬਾਲਾ ਉਹਦੀਆਂ ਗੱਲਾਂ ਕਰਨ ਦੀ ਮੇਰੇ 'ਚ ਹਿੰਮਤ ਨਹੀਂ ਮੈਂ ਤੈਨੂੰ ਕੀ ਦੱਸਾਂ ਮੈਂ ਤੈਨੂੰ ਕਿਵੇਂ ਦੱਸਾਂ ਬਾਲਾ ਨਰਗਸ ਨੇ ਹੰਝੂਆਂ ਨੂੰ ਰੋਕ ਕੇ ਆਖਿਆ ਤੂੰ ਮੇਰੇ ਨਾਲ ਗੱਲਾਂ ਕਰਕੇ ਮਨ ਹੌਲਾ ਕਰ ਲੈ ਨਿੱਗੀ ਜੇ ਬਾਹਰ ਨਹੀਂ ਡੋਲेंगी ਹੰਝੂ ਅੰਦਰ ਡਿੱਗਦੇ ਜਾਣਗੇ ਤੇਰੀਆਂ ਹੱਡੀਆਂ ਨੂੰ ਖੋਰ ਸੁੱਟਣਗੇ ਨਿੱਗੀ ਮੈਥੋਂ ਤੇਰਾ ਇਹ ਹਾਲ ਦੇਖਿਆ ਨਹੀਂ ਜਾਂਦਾ ਸਭ ਕੁਝ ਅੰਦਰੇ ਅੰਦਰ ਨਾ ਪੀ ਦੱਸ ਰਾਣੀ ਆਪਣਾ ਦਰਦ ਦਾ ਸੀ ਕੀ ਦੱਸਾਂ ਬਾਲਾ ਨਰਗਸ ਨੇ ਬੇਦਲੀ ਨਾ ਲਾਖਿਆ ਕੀ ਸੱਚਮੁੱਚ ਤੂੰ ਹੀ ਸਾਂਝਾਂ ਤੋੜ ਲਈਆਂ ਨੇ ਉਹਨੇ ਤਾਂ ਬਾਲਾ ਸ਼ਾਇਦ ਸਾਂਝਾਂ ਪਾਈਆਂ ਹੀ ਨਹੀਂ ਸੀ ਉਹ ਮੇਰਾ ਭੁਲੇਖਾ ਸੀ ਉਹ ਤਾਂ ਮੇਰੀ ਦਿਲ ਲੱਗੀ ਕਰ ਰਿਆ ਸੀ ਕੀ ਇਸ ਤਰ੍ਹਾਂ ਸੋਚ ਕੇ ਤੂੰ ਉਹਨੂੰ ਭੁੱਲ ਸਕੇਂਗੀ ਕਿ ਹੁਣ ਉਹ ਤੈਨੂੰ ਯਾਦ ਨਹੀਂ ਆਉਂਦਾ ਨਿੱਗੀ ਯਾਦ ਤਾਂ ਆਉਂਦਾ ਪਰ ਪਹਿਲਾਂ ਵਾਂਗ ਨਹੀਂ ਕੀ ਮਤਲਬ ਇਹ ਕਿ ਪਹਿਲਾਂ ਜਦੋਂ ਵੀ ਉਹਦਾ ਖਿਆਲ ਆਉਂਦਾ ਸੀ ਮੈਂ ਸੋਚਦੀ ਉੱਡ ਕੇ ਉਹਦੇ ਕੋਲ ਪਹੁੰਚ ਜਾਵਾਂ ਕਿਉਂਕਿ ਮੇਰਾ ਖਿਆਲ ਹੁੰਦਾ ਸੀ ਉਹ ਵੀ ਕਿਸੇ ਇਕਾਂਤ ਚ ਬੈਠਾ ਮੈਨੂੰ ਯਾਦ ਕਰ ਰਿਹਾ ਹੋਵੇਗਾ ਜਦੋਂ ਮੈਂ ਕੋਈ ਦਰਦੀਲਾ ਗੀਤ ਸੁਣਦੀ ਉਹਦੇ ਪਿੱਛੋਂ ਮੈਨੂੰ ਉਹਦਾ ਦਿਲ ਧੜਕਦਾ ਸੁਣਾਈ ਦਿੰਦਾ ਪਰ ਹੁਣ ਜਦੋਂ ਯਾਦ ਆਉਂਦਾ ਮੈਂ ਸੋਚ ਲੈਂਦੀ ਉਹ ਕਿਸੇ ਕਲੱਬ ਚ ਬੈਠਾ ਸ਼ਰਾਬ ਪੀ ਰਿਹਾ ਹੋਵੇਗਾ ਗੱਪਾ ਮਾਰ ਰਿਆ ਹੋਵੇਗਾ ਕਿਸੇ ਕੁੜੀ ਦੀਆਂ ਬਾਹਾਂ 'ਚ ਬਾਹਾਂ ਪਾਈ ਨੱਚ ਰਿਆ ਹੋਵੇਗਾ ਉਹਨੂੰ ਮੈਨੂੰ ਯਾਦ ਕਰਨ ਦੀ ਵੇਹਲ ਕਿੱਥੇ ਨਿੱਗੀ ਇਸ ਤਰ੍ਹਾਂ ਸੋਚ ਕੇ ਤੂੰ ਉਹਨੂੰ ਆਪਣੇ ਕੋਲੋਂ ਦੂਰ ਨਹੀਂ ਧਕੇਲ ਰਹੀ ਉਹ ਮੇਰੇ ਨੇੜੇ ਹੀ ਕਦੋਂ ਸੀ ਬਾਲਾ ਉਹ ਤਾਂ ਮੇਰੇ ਦਿਲ ਦਾ ਵਹਿਮ ਸੀ ਕਿਉਂ ਮੈਨੂੰ ਚਾਹੁੰਦਾ ਮੈਨੂੰ ਤੇਰੇ ਤੇ ਤਰਸ ਆਉਂਦਾ ਨਿੱਗੀ ਤਰਸ ਤਾਂ ਮੈਨੂੰ ਆਪਣੇ ਆਪ ਤੇ ਵੀ ਆਉਂਦਾ ਹੈ ਕਿ ਬਾਲਾ ਕਿ ਕਿਵੇਂ ਸਾਲਾਂ ਬੱਧੀ ਮੈਂ ਇਸ ਮ੍ਰਿਗ ਤ੍ਰਿਸ਼ਨਾ ਪਿੱਛੇ ਭਟਕਦੀ ਰਹੀ ਜਿਹੜੀ ਨਿਰਇਛਲਾਵਾ ਸੀ ਕੀ ਨਹੀਂ ਗਈ ਉਹਦੇ ਤੇ ਕਦੀ ਗੁੱਸਾ ਨਹੀਂ ਆ ਜਾਂਦਾ ਜਿਹੜਾ ਤੇਰੇ ਦਿਲ ਦੇ ਇੰਨੇ ਨੇੜੇ ਹੁੰਦੇ ਆ ਵੀ ਤੱਥੋਂ ਦੂਰ ਰਹਿ। ਨਹੀਂ ਬਾਲਾ ਉਹਦੇ ਤੇ ਮੈਨੂੰ ਗੁੱਸਾ ਨਹੀਂ ਆਉਂਦਾ। ਸਾਡੀਆਂ ਸਮਾਜਿਕ ਕੀਮਤਾਂ ਹੀ ਅਜਈਆਂ ਨੇ ਇੱਥੇ ਚਾਂਦੀ ਦੇ ਸਿੱਕੇ ਬਦਲੇ ਜ਼ਮੀਰਾਂ ਵੇਚ ਜਾਂਦੀਆਂ ਨੇ। ਕਾਰਾਂ ਕੋਠੀਆਂ ਦੀ ਚਮਕ ਨਾਲ ਮਨ ਮੋਹੇ ਜਾਂਦੇ ਨੇ। ਫੇਰ ਫਿਰ ਮਨੁੱਖੀ ਮਨ ਜਾਂ ਮਨ 'ਚ ਲੁਕੇ ਜਜ਼ਬਿਆਂ ਦੀ ਪਰਵਾਹ ਕੌਣ ਕਰਦਾ ਹੈ? ਏਡੀਆਂ ਬਰੀਕੀਆਂ 'ਚ ਜਾਣ ਦੀ ਵੇਹਲ ਹੀ ਕਿਨੂੰ ਹੁੰਦੀ ਹੈ? ਸੋ ਬਾਲਾ ਗੁੱਸਾ ਤੇ ਮੈਨੂੰ ਆਪਣੇ ਆਪ ਤੇ ਆਉਂਦਾ। ਕਿ ਕਿਉਂ ਇੰਨੇ ਵਰੇ ਉਸ ਦੁਮੇਲ ਤੇ ਆਸ਼ਿਆਨਾ ਬਣਾਉਣ ਚ ਲਾਤੇ ਜਿਹੜਾ ਕਦੇ ਹਕੀਕਤ ਨਹੀਂ ਬਣਦਾ ਨਿੱਗੀ ਕੀ ਇਹ ਅੱਛਾ ਨਹੀਂ ਹੋਇਆ ਕਿ ਅਸਲੀਅਤ ਦਾ ਤੈਨੂੰ ਪਤਾ ਲੱਗ ਗਿਆ ਹੁਣ ਤੂੰ ਕੋਈ ਸਿਆਣਾ ਫੈਸਲਾ ਕਰ ਸਕੇਂਗੀ ਪਰ ਬਾਲਾ ਜੀ ਨੂੰ ਸੁਪਨਿਆਂ ਚ ਜੀਣ ਦੀ ਆਦਤ ਪੈ ਜਾਈ ਉਹਨੂੰ ਯਥਾਰਥਿਕ ਜ਼ਿੰਦਗੀ ਹੀਚ ਲੱਗਦੀ ਏ ਜਦੋਂ ਸੁਪਨੇ ਬिखर ਜਾਂਦੇ ਦਿਨ ਰਾਤ ਸੁੰਨੇ ਹੋ ਜਾਂਦੇ ਨੇ ਹੰਝੂ ਵੀ ਸਾਥ ਨਹੀਂ ਦਬਾਉਂਦੇ ਇਹ ਵੀ ਅੱਖਾਂ ਚੋਂ ਕਿਰ ਜਾਂਦੇ ਨੇ ਕੋਈ ਜੀਏ ਤਾਂ ਕੀ ਦੇ ਲੇ ਜੀਏ ਲਿਗੇ ਕਿੱਡਾ ਬੇਦਰਦ ਨਿਕਲਿਆ ਉਹ ਜਿਨੇ ਤੇਰਾ ਜ਼ਰਾ ਵੀ ਖਿਆਲ ਨਾ ਕੀਤਾ ਤੇ ਉਹ ਛੱਡ ਕੇ ਤੁਰ ਗਿਆ ਬਾਲਾ ਦਰਦ ਵਾਲਾ ਤਾਂ ਉਹਨੂੰ ਮੇਰੀ ਕਲਪਨਾ ਨਹੀਂ ਬਣਾਇਆ ਸੀ ਉਹਦਾ ਇਹਦੇ ਚ ਕੀ ਕਸੂਰ ਏ ਲਿਗੇ ਐਂ ਸੋਚਣਾ ਤੇਨੂੰ ਦੁੱਖ ਨਹੀਂ ਹੁੰਦਾ ਹੁੰਦਾ ਕਿਉਂ ਨਹੀਂ ਬਾਲਾ ਬਹੁਤ ਹੁੰਦਾ ਪਰ ਦੋਸ਼ੀ ਕਿਨੂੰ ਆਖਾਂ ਆਪ ਸਹੀੜੇ ਦਰਦ ਨੇ ਝੋਲੀ ਅੱਡ ਕੇ ਪਵਾ ਲਏ ਨੇ ਸੀਨੇ ਨਾਲ ਲਾ ਲਏ ਨੇ ਬਾਲਾ ਉਹਦੀਆਂ ਗੱਲਾਂ ਨਾ ਛੇੜ ਨਾ ਛੇੜ ਬਾਲਾ ਉਹਦੀਆਂ ਗੱਲਾਂ ਨਾ ਛੇੜ ਨਰਗਿਸ ਨੇ ਦਰਦ وچ کھو کے آکھیا نگی ਭੁੱਲ جاوں نو جیہڑے ਲਈ ਤੂੰ کوئی ਮਹਿਣੇ ਨਹੀਂ ਰੱਖਦੇ ਜਿਦੀ ਜ਼ਿੰਦਗੀ ਚ ਤੇਰੇ ਲਈ ਕੋਈ ਥਾਂ ਨਹੀਂ ਕੋਸ਼ਿਸ਼ ਤਾਂ ਕਰ ਰਹੀ ਆਂ ਪਰ ਇੰਨੇ ਵਰਿਆਂ ਤੋਂ ਬਿਕਰੀਆਂ ਯਾਦਾਂ ਪੱჭੜ ਚੁੱਟਦੇ ਸੁੱਕੇ ਪੱਤੇਆਂ ਵਾਂਗ ਮੜ ਮੜ ਦਿਲ ਨਾਲ ਟਕਰਾਂਦੀਆਂ ਨੇ ਨگی ਪਰ ਉਹ ਤੈਨੂੰ ਛੱਡ ਕੇ ਕਿਉਂ ਚਲਾ ਗਿਆ ਉਹ ਆਇਆ ਹੀ ਕਦ ਸੀ ਬਲ ਅਮੀਰ ਘਰ ਦੇ ਪੁੱਤਰ ਨੂੰ ਖਰੀਦ ਸਕਣ ਦੀ ਸਾਡੇ ਚ ਪਹੁੰਚ ਹੀ ਕਿੱਥੇ ਸੀ ਮੇਰੇ ਛੱਲੇ ਦਿਲ ਨੇ ਉਂਜੀ ਉਹਨੂੰ ਆਪਣਾ ਸਮਝ ਲਿਆ ਸੀ ਸਾਡਾ ਦੂਰੋਂ ਪਾਰੋਂ ਰਿਸ਼ਤੇਦਾਰ ਸੀ ਨਾ ਬਾਲਾ ਉਹਨੇ ਦੋ ਲਫ਼ਜ਼ ਪ੍ਰਸ਼ੰਸਾ ਦੇ ਬੋਲੇ ਮੇਰੇ ਧਰਤੀ ਅਸਮਾਨ ਰੰਗੇ ਗਏ ਉਹਨੇ ਹਮਦਰਦੀ ਦੱਸੀ ਮੈਨੂੰ ਲੱਗਿਆ ਜਿਵੇਂ ਰੱਬੀ ਰਹਿਮ ਤਾਂ ਮੇਰੇ ਵਿਹੜੇ 'ਚ ਵਰ ਪਈਆਂ ਹੋਣ ਉਹਨੇ ਮੂੰਹ ਨਾਲ ਤੱਕਿਆ ਮੈਨੂੰ ਲੱਗਿਆ ਜਿਵੇਂ ਸਵਰਗਾਂ ਦਾ ਮੈਨੂੰ ਸੁਪਨਾ ਆ ਰਿਹਾ ਹੋਵੇ ਇਸ ਚੋ ਦਾ ਕੀ ਦੋਸ਼ ਬਾਲਾ ਮੈਂ ਹੀ ਉਹਨੂੰ ਗਲਤ ਸਮਝਦੀ ਰਹੀ ਲੱਗੀ ਜੇ ਤੂੰ ਸਮਝਦੀ ਐ ਇਹ ਸਭ ਤੇਰੀ ਕਲਪਨਾ ਹੀ ਸੀ ਫਿਰ ਇਹਨੂੰ ਖੋ ਕੇ ਇੰਨੀ ਔਖੀ ਕਿਉਂ ਹੋ ਗਈ ਐ ਤੂੰ ਠੀਕ ਆ ਨਹੀਂ ਬਾਲਾ ਇਹ ਹੰਝੂ ਇਹ ਤੜਪੇ ویرਾਨੀ ਕਾਦੇ ਲਈ ਪਰ ਇਹਨਾਂ ਟੁੱਟੇ ਸੁਪਨੇਆਂ ਦੀਆਂ ਕੀਚੜਾ ਮੈਨੂੰ ਚੁਭਦੀਆਂ ਨੇ ਮੇਰਾ ਜੀਵਨ ਲਊ ਲੋਹਾਨ ਕਰ ਰਹੀਆਂ ਨੇ ਠੀਕ ਹੈ ਕਿਸੇ ਨੇ ਇਸ ਤੜਪ ਦੀ ਸਾਰ ਨਹੀਂ ਜਾਣਨੀ ਕਿਸੇ ਆ ਕੇ ਹੰਝੂ ਨਹੀਂ ਪੂੰਝਣੇ ਕਿਸੇ ਆ ਕੇ ਦਿਲ ਨਹੀਂ ਲਾਉਣਾ ਫਿਰ ਵੀ ਮੇਰਾ ਰੋਣ ਨੂੰ ਦਿਲ ਕਰਦਾ ਰਹਿੰਦਾ ਉਹਨੂੰ ਵਾਜਾ ਮਾਰਨ ਨੂੰ ਦਿਲ ਕਰਦਾ ਰਹਿੰਦਾ ਜਿਹਦੇ ਤੀਕ ਮੇਰੀ ਆਵਾਜ਼ ਪਹੁੰਚਣੀ ਨਹੀਂ ਜਿਨੇ ਮੇਰੀ ਆਵਾਜ਼ ਸੁਣਨੀ ਨਹੀਂ ਬਾਲਾ ਬੜਾ ਦਿਲ ਕਰਦਾ ਆਪਣਾ ਆਪ ਨੂੰ ਕੁਝ ਮਾਰ ਲਵਾਂ ਨਿੱਗੀ ਕੀ ਇਹ ਨਹੀਂ ਹੋ ਸਕਦਾ ਕਿ ਜੋ ਤੂੰ ਸੋਚਦੀ ਓ ਗਲਤ ਹੋਵੇ ਉਹ ਸੱਚਮੁੱਚ ਹੀ ਤੈਨੂੰ ਚਾਹੁੰਦਾ ਹੋਵੇ ਬੜੀ ਧੀਰ ਮੈਂ ਇਸ ਖਿਆਲ ਨਾਲ ਦਿਲ ਬਹਿਲਾਉਂਦੀ ਰਹੀਆਂ ਬੱਲਾ ਉਹਦਾ ਕਿੰਨਾ ਕਿੰਨਾ ਚਿਰ ਮਿਲਣ ਨਾ ਆਉਣਾ ਮਹੀਨਿਆਂ ਬੱਧੀ ਖੱਤ ਨਾ ਲਿਖਣਾ ਮੈਂ ਇਸ ਖਿਆਲ ਦੇ ਸਹਾਰੇ ਨਜ਼ਰ ਅੰਦਾਜ਼ ਕਰਦੀ ਰਹੀ ਪਰ ਨਿੱਗੀ ਤੇਰੇ ਕੋਲ ਕੀ ਸਬੂਤ ਹੈ ਕਿ ਉਹ ਤੈਨੂੰ ਨਹੀਂ ਚਾਹੁੰਦਾ ਸਚਾਈ ਨੂੰ ਸਬੂਤਾਂ ਦੀ ਲੋੜ ਨਹੀਂ ਹੁੰਦੀ ਬੱਲਾ ਫਿਰ ਵੀ ਮੈਂ ਮਨ ਨੂੰ ਝੁਠਲਾਂਦੀ ਰਹੀ ਉਦੀ ਕਿਤਾਬ ਚੋ ਕਿਸੇ ਕੁੜੀ ਨੂੰ ਲਿਖੀ ਚਿੱਠੀ ਮੈਂ ਪੜ ਲਈ ਸੀ ਕਿਸੇ ਹੋਰ ਲਈ ਖਰੀਦਿਆ ਖਰੀਦੀਆਂ ਚੀਜ਼ਾਂ ਦਾ ਬਿੱਲ ਮੈਂ ਉਹਦੇ ਬਾਕਸ ਚ ਦੇਖ ਲਿਆ ਸੀ ਫਿਰ ਇੱਕ ਦਿਨ ਮੈਂ ਉਹਦੇ ਸ਼ਹਿਰ ਗਈ ਸੀ ਉਹਦੇ ਘਰ ਵੀ ਚਲੀ ਗਈ ਉਹ ਕਿਸੇ ਕੁੜੀ ਨਾਲ ਬੈਠਾ ਚਾਹ ਪੀ ਰਿਹਾ ਸੀ ਗੱਪਾਂ ਮਾਰ ਰਿਹਾ ਸੀ ਮੈਨੂੰ ਆਈ ਤੱਕ ਉਹ ਕੁੜੀ ਘਬਰਾ ਗਈ ਫਿਰ ਆਖਣ ਲੱਗੀ ਮਾਤਾ ਜੀ ਕਾਲੇ ਪਏ ਹੋਏ ਨੇ ਕਹਿੰਦੇ ਨੇ ਇਸ ਮਹੀਨੇ ਸਾਹਾ ਸੁਧਾ ਲਿਆ ਜਾਵੇ ਉਹ ਮੁਸਕਰਾ ਪਿਆ ਭਾਵੇਂ ਮੈਂ ਉਹਨੂੰ ਕੁਝ ਵੀ ਨਹੀਂ ਸੀ ਆਖਿਆ ਉਹ ਆਣੀ ਬਹਾਨੇ ਮੈਨੂੰ ਹਰ ਘਰ ਘਰ ਕ ਪੈਂਦਾ ਰਿਹਾ ਬਾਲਾ ਮੋਟਰ ਚਾਈ ਉਸ ਪੈਂਟ ਵਾਲੀ ਕੁੜੀ ਦੇ ਮੁਕਾਬਲੇ ਚ ਮੈਂ ਉਹਦੇ ਲਈ ਕੀ ਮਹਿਣੀ ਰੱਖਦੀ ਆ ਪਰ ਮੈਨੂੰ ਦੁੱਖ ਹੁੰਦਾ ਹੈ ਬਾਲਾ ਕਿ ਕੀ ਨਿਗੀ ਇਹ ਹੀ ਕਿ ਉਹਨੂੰ ਆਪ ਨਾਲੋਂ ਕੁਝ ਉੱਚਾ ਸਮਝ ਲਿਆ ਸੀ ਉੱਚੀ ਥਾਂ ਖਿਲਾਰ ਲਿਆ ਸੀ ਜਿੱਥੇ ਖੜੇ ਨੂੰ ਮੈਂ ਪਿਆਰ ਕਰ ਸਕਦੀ ਸੀ ਸਤਕਾਰ ਕਰ ਸਕਦੀ ਸੀ ਪੂਜ ਸਕਦੀ ਸੀ ਪਰ ਹੁਣ ਹੁਣ ਤੇ ਲੱਗਦਾ ਜਿਵੇਂ ਦੇਵਤਾ ਉੱਚੇ ਅਸਮਾਨ ਤੋਂ ਨੀਵਾਂ ਡਿੱਗ ਪਿਆ ਬਾਲਾ ਉਹ ਤੇ ਸਧਾਰਨ ਮਨੁੱਖੇ ਸੀ ਫਿਰ ਜੀ ਆਮ ਮਨੁੱਖਾ ਵਾਂਗੂ ਪਟਕ ਗਿਆ ਐ ਜਾਂ ਸੋਨੇ ਚਾਂਦੀ ਦੀ ਚਮਕ ਪਿੱਛੇ ਨਸ ਪਿਆ ਐ ਇਸ ਚੋ ਦਾ ਕੀ ਕਸੂਰ ਐ ਕਸੂਰ ਤਾਂ ਮੇਰਾ ਜਿਹਦੇ ਕੋਲੋਂ ਉਹਨੂੰ ਇਉਂ ਨਹੀਂ ਦੇਖਿਆ ਜਾਂਦਾ ਨਿੱਗੇ ਹੋਂ ਤਾਂ ਵਕਤ ਲੰਘਾਇਆ ਨਹੀਂ ਜਾਂਦਾ ਹੁੰਦਾ ਤੂੰ ਕਿਸੇ ਦਾ ਸਹਾਰਾ ਟੋਲ ਲੈ ਭੁੱਲ ਜਾ ਉਹਨੂੰ ਬੰਲਾ ਇਸ ਧੋਖੇ ਨੇ ਮੇਰੇ ਮੇਰਾ ਲੋਕਾਂ ਵਿੱਚੋਂ ਯਕੀਨ ਉਡਾ ਦਿੱਤਾ ਜਦੋਂ ਵੀ ਕੋਈ ਮੂੰਹ ਨਾਲ ਤੱਕਦਾ ਤਾਂ ਮਨ ਕਰਦਾ ਚਪੇੜ ਕੱਢ ਮਾਰਾਂ ਨਿੱਗੇ ਭੁੱਲ ਜਾ ਉਹਨੂੰ ਜਿਹੜਾ ਤੇਰਾ ਹੋ ਨਹੀਂ ਸਕਦਾ ਜੀਦੀ ਜ਼ਿੰਦਗੀ ਚ ਤੇਰੇ ਲਈ ਕੋਈ ਥਾਂ ਹੀ ਨਹੀਂ ਹਾਂ ਬਾਲਾ ਕੋਸ਼ਿਸ਼ ਕਰਾਂਗੀ ਪਰ ਅਜੇ ਤੱਕ ਹਾਲੇ ਨਹੀਂ ਅਜੇ ਤਾਂ ਪੀੜ ਤਿੱਖੀ ਏ ਅਜੇ ਤਾਂ ਮੈਨੂੰ ਰੋ ਲੈਣ ਦੇ ਨਾ ਵਰਜ ਤੜਪ ਲੈਣ ਦੇ ਨਾ ਰੋਕ ਇਹੋ ਹੰਝੂ ਇਹੋ ਤੜਪ ਤਾਂ ਮੇਰੀ ਇੰਨੇ ਵਰਿਆਂ ਦੀ ਲਗਨ ਦੀ ਖੱਟੀ ਇਹਨਾਂ ਕੋਲੋਂ ਤਾਂ ਨਾਨ ਨਖੇੜ ਅਜੇ ਮੈਨੂੰ ਬਹੁਤ ਪਿਆਰੇ ਨੇ ਬਾਲਾ ਇਹ ਮੇਰੇ ਜਲ ਚੁੱਕੇ ਆਸ਼ਿਆਨੇ ਦੀ ਬਚੀ ਖੁਸ਼ੀ ਨਿਸ਼ਾਨੀ ਮੇਰੀਆਂ ਉਜੜੀਆਂ ਬਹਾਰਾਂ ਦੇ ਸੁੱਕ ਪੱਤੇ ਤੂੰ ਤੇ ਨਿੱਗੀ ਨੀਰੀ ਕਵਿਤਾ 'ਚ ਗੱਲਾਂ ਕਰਨ ਲੱਗ ਪਈਆਂ ਕਵਿਤਾ ਹਾਂ ਬਾਲਾ ਜਜ਼ਬਿਆਂ ਦੀ ਤਪਸ਼ ਨਾਲ ਪੰਘਰੇ ਬੋਲ ਹੰਝੂਆਂ 'ਚ ਭਿੱਜੀ ਦਾਸਤਾ ਹੋਕਿਆਂ ਚੁਪਕਰੀ ਕਹਾਣੀ ਠੀਕ ਕਵਿਤਾ ਬਣ ਜਾਂਦੇ ਹੋਣੇ ਨਿੱਗੀ ਗੱਲ ਆਖਾਂ ਹਾਂ ਆਖ ਬਾਲਾ ਥੱਕਿਆ ਥੱਕਿਆ ਨਰਗਿਸ ਨੇ ਜਵਾਬ ਦਿੱਤਾ ਨਿੱਗੀ ਜੀਵਨ ਦੀ ਕਹਾਣੀ ਨਵੇਂ ਸਿਰਿਓਂ ਛੋਲੇ ਭੁੱਲ ਜਾ ਉਹਨੂੰ ਜਿਹਦੀ ਜ਼ਿੰਦਗੀ 'ਚ ਤੇਰੇ ਲਈ ਕੋਈ ਥਾਂ ਨਹੀਂ ਬਾਲਾ ਹਾਂ ਨਿੱਗੀ ਰੱਬ ਨੂੰ ਕਹਿ ਮੈਨੂੰ ਸਹਾਰਾ ਦੇਵੇ ਮੈਂ ਬਹੁਤ ਥੱਕ ਗਈਆਂ ਨਾੜਾਂ 'ਚ ਜਿਵੇਂ ਗੰਨਾ ਪੈ ਗਈਆਂ ਨੇ ਮੇਰਾ ਥਾਂ ਥਾਂ ਦਰਦ ਕਰ ਰਿਹਾ ਬਾਲਾ ਹਾਨਗੀ ਮੈਂ ਮਰ ਜਾਵਾਂ ਨਿੱਗੇ ਉਹਦੀ ਖਾਤਰ ਮਰਨਾ ਹੈ ਜਿਹਨੂੰ ਤੇਰੀ ਲੋੜ ਨਹੀਂ ਜਿਹਦੀ ਜ਼ਿੰਦਗੀ 'ਚ ਤੇਰੇ ਲਈ ਕੋਈ ਥਾਂ ਨਹੀਂ ਬਾਲਾ ਮੈਂ ਜੀ ਕੇ ਵੀ ਕੀ ਕਰਾਂਗੀ ਨਿੱਗੇ ਹੁਣ ਤੋਂ ਦੁੱਖ ਦੀ ਸਾਰ ਜਾਣੀ ਏ ਦੁਨੀਆਂ 'ਚ ਹੋਰ ਵੀ ਬਥੇਰੇ ਲੋਕੀ ਦੁਖੀ ਨੇ ਉਹਨਾਂ ਨਾਲ ਦਰਦ ਸਾਂਝੇ ਕਰ ਲੈ ਸਾਂਝੇ ਦੁੱਖਾਂ ਦਰਦਾਂ ਦਾ ਇਲਾਜ ਲੱਭਣ ਲਈ ਜਦੋਂ ਜੈਦ ਕਰ ਰਏ ਜ਼ਿੰਦਗੀ ਦੇ ਮੁਸਬਰਾਂ ਦੀ ਟੋਲੀ 'ਚ ਰਲ ਜਾ ਯਤੀਮਖਾਨੇ 'ਚ ਪੜ ਰਏ ਦੋ ਮਿੱਠੇ ਬੋਲਾਂ ਨੂੰ ਸਹਿਕਦੇ ਕਿਸੇ ਬੱਚੇ ਦੇ ਕਦੀ ਹੰਝੂ ਪੂੰਝ ਕੇ ਤਾਂ ਦੇਖ ਕਰਦਿਆਂ ਦੇ ਦੁਰਕਾਰੇ ਨਿਰਬਲ ਮਿੱਠੀ ਕਤਕਣੀ ਨੂੰ ਸਹਿਕਦੇ ਜਾਨ ਤੋੜ ਰਏ ਕਿਸੇ ਰੋਗੀ ਦੇ ਤਪ ਦੇ ਮੱਥੇ ਤੇ ਹੱਥ ਰੱਖ ਕੇ ਤਾਂ ਦੇਖ ਪਿੰਡਾਂ 'ਚ ਡੰਗਰਾਂ ਬੱਚਿਆਂ ਵਾਂਗ ਕੁੱਟੀਆਂ ਜਾ ਰੀਆਂ ਜਨਾਨੀਆਂ ਦੇ ਕਦੇ ਦੁੱਖ ਤਾਂ ਜਾਣ ਦਿਨ ਪਰ ਬੂਏ ਬੂਏ ਤੋਂ ਦਰਕਾਰੇ ਗਏ ਭੁੱਖੇ ਟਡਮੁੜੇ ਆ ਰਹੇ ਕਿਸੇ ਆਪਾਂ ਹਜ ਦੀ ਕਦੀ ਵਿਥਿਆ ਤਾਂ ਸੁਣ ਨਿਗੀ ਮੈਂ ਜਾਣਦੀ ਆ ਤੂੰ ਦਿਲ ਵਾਲੀ ਕੁੜੀ ਐ ਮੂੰਹ ਭਵਾਲੈ ਉਸ ਵੱਲੋਂ ਜੀ ਨੂੰ ਤੇਰੀ ਲੋੜਨੀ ਤੁਰ ਪਉ ਉਸ ਪਾਸੇ ਜ਼ਿੰਦਗੀ ਜਿੱਧਰ ਤੈਨੂੰ ਢੇਕ ਰਹੀ ਏ ਬਾਲਾ ਤੇਰੀਆਂ ਗੱਲਾਂ ਬੜੀਆਂ ਕੀਮਤੀ ਨੇ ਪਰ ਮੇਰੇ 'ਚ ਬਲ ਨਹੀਂ ਕਿ ਮੈਂ ਕਿਸੇ ਦਾ ਸਹਾਰਾ ਬਣ ਸਕਾਂ ਅੱਜ ਤਾਂ ਮੈਨੂੰ ਖੁਦ ਕਿਸੇ ਸਹਾਰੇ ਦੀ ਲੋੜ ਏ ਦੁਨੀਆ ਬੜੀ ਵੱਡੀ ਐ ਨਿਗੀ ਸੰਗੇ ਬੰਦਿਆਂ ਦਾ ਵੀ ਤੋੜਾ ਨੇ ਭੁੱਲ ਜਾ ਉਹਨੂੰ ਇੱਕ ਗਲਤੀ ਸਮਝ ਕੇ ਕੱਢ ਸੁੱਟ ਮਨ ਚੋਂ ਪੋਚ ਦੇ ਦਿਲ ਦੀ ਪੱਟੀ ਸੁਲਾ ਦੇ ਸੁਪਨਿਆਂ ਨੂੰ ਇਹ ਮਾਨਸ ਜਨਮ ਬਾਰ ਬਾਰ ਨਹੀਂ ਮਿਲਦਾ ਫਿਰ ਕਿਉਂ ਉਹਦੇ ਲਈ ਗਵਾਇਆ ਜਾਏ ਜਿਹਦੀ ਜ਼ਿੰਦਗੀ ਚ ਤੇਰੇ ਲਈ ਕੋਈ ਥਾਂ ਨਹੀਂ ਬਲਤੂੰ ਸਭ ਠੀਕ ਆ ਨਹੀਂ ਪਰ ਅਜੇ ਤੱਕ ਕਾ ਉਹ ਲੈਨੇ ਅਜੇ ਤਾਂ ਪੀੜ ਤਿੱਖੀ ਰੋ ਲੈਣ ਦੀ ਨਾ ਵਰਜ ਤੜਪ ਲੈਣ ਦੀ ਨਾ ਰੋਕ ਧੰਨਵਾਦ